ਗਰਮਾ ਗਰਮ ਸਰੋਂ ਦਾ ਸਾਗ, ਮੱਖਣ ਦਾ ਪੇੜਾ, ਦੇਸੀ ਘਿਓ ਨਾਲ ਚੋਪੜੀਆਂ ਮਕਈ ਦੀਆਂ ਰੋਟੀਆਂ ਤੇ ਚਾਟੀ ਦੀ ਲੱਸੀ ਸਰਦੀਆਂ ਦੀ ਰੁੱਤ ਦੀ ਡਾਢੀ ਅਨਮੁੱਲੜੀ, ਸੁਆਦਲੀ ਤੇ ਤਵਾਨਾਈ ਬਖਸ਼ ਗ਼ਜ਼ਾ ਹੈ ਤੇ ਸਾਡੇ ਦੇਸ਼ ਪੰਜਾਬ ਵਿੱਚ ਬੜੇ ਜ਼ੌਕੋ ਸ਼ੌਕ ਤੇ ਆਰ ਪਾਰ ਨਾਲ ਖਾਧੀ ਤੇ ਖਵਾਈ ਜਾਂਦੀ ਹੈ। ਕੱਤੇ ਦੇ ਮਹੀਨੇ ਵਿੱਚ ਪਾਲਾ ਸ਼ੁਰੂ ਹੁੰਦਿਆਂ ਸਾਰੀ ਪੈਲੀਆਂ ਵਿੱਚ ਸਰੋਂ ਫੁੱਟਣਾ ਸ਼ੁਰੂ ਹੋ ਜਾਂਦੀ ਹੈ ਤੇ ਸਰੋਂ ਦੇ ਖੇਤ ਆਪਣੇ ਪੀਲੇ ਫੁੱਲਾਂ ਪਾਰੋਂ ਪੀਲੇ ਜ਼ਰਦ ਹੋ ਜਾਂਦੇ ਨੇ। ਸਰੋਂ ਦੇ ਖਿੜੇ ਹੋਏ ਇਹ ਪੀਲੇ ਪੀਲੇ ਫੁੱਲ ਇਸ ਗੱਲ ਦੀ ਦੱਸ ਪਾਉਂਦੇ ਨੇ ਕਿ ਪਾਲਕ, ਗੋਭੀ ਤੇ ਗੰਦਲਾਂ ਦਾ ਸਾਗ ਪਕਾਉਣ ਲਈ ਤਿਆਰ ਹੋ ਚੁੱਕਿਆ ਹੈ ਤੇ ਨਾਲ ਹੀ ਸਾਡੇ ਗਰਾਵਾਂ ਦੇ ਵਿੱਚ ਸਵਾਣੀਆਂ ਸਾਗ ਤੋੜਨ ਲਈ ਪੈਲੀਆਂ ਵੱਲ ਮੂੰਹ ਕਰ ਲੈਂਦੀਆਂ ਨੇ। ਇਹ ਸਾਗ ਅਸੀਂ ਤੋੜ ਕੇ ਲੈ ਚੱਲੇ ਆ, ਘਰ ਚੱਲ ਕੇ 5-7 ਵਾਰੀ ਧੋ ਕੇ ਗਾਜਰਾਂ ਦੀ ਪੱਲੀ, ਬਾਥੂ ਪਾ ਕੇ, ਹਰੀਆਂ ਮਿਰਚਾਂ ਪਾ ਕੇ ਪਕਾਣਾ ਤੇ ਫਿਰ ਅਸਾਂ ਸਾਰੇ ਵਿੱਚ ਦੇਸੀ ਘਿਓ, ਮੱਖਣ ਪਾ ਕੇ ਜਿੰਨੇ ਸ਼ਹਿਰੋਂ ਜੀ ਆਉਣੇ ਨੇ ਮਕਈ ਦੀਆਂ ਰੋਟੀਆਂ ਪਕਾ ਕੇ ਉਹਨਾਂ ਨੂੰ ਖਾਣਾ, ਕਿਉਂਕਿ ਇਹ ਸੁਗਾਤ ਹੈ ਸਾਡੇ ਪਿੰਡ ਦੀ। ਸਰਦੀਆਂ ਆ ਗਈਆਂ ਨੇ, ਇਹ ਸਾਡੇ ਪਿੰਡ ਦੀ ਸੁਗਾਤ ਸਾਗ। ਸਾਡੇ ਜਿੰਨੇ ਵੀ ਰਿਸ਼ਤੇਦਾਰ ਹੁੰਦੇ ਨੇ ਸ਼ਹਿਰੋਂ ਇਹ ਹੀ ਖਾਂਦੇ ਨੇ। ਦੇਸੀ ਘਿਓ ਤੇ ਮੱਖਣ ਪਾ ਕੇ ਨਾਲ ਖਵਾਈਦਾ, ਨਾਲ ਮਕਈ ਦੀਆਂ ਰੋਟੀਆਂ, ਸਾਰੇ ਖੁਸ਼ ਹੋ ਕੇ ਜਾਂਦੇ ਨੇ, ਇਹੀ ਖਾਂਦੇ ਨੇ। ਇਹਨਾਂ 'ਚ ਹੀ ਤਾਕਤਾਂ ਸਨ। ਅੱਜ ਕੱਲ੍ਹ ਦੀਆਂ ਸ਼ਹਿਰਾਂ ਦੀਆਂ ਰੋਟੀਆਂ 'ਚ ਕੀ ਰੱਖਿਆ? ਉਹਦੇ 'ਚ ਕੋਈ ਤਾਕਤਾਂ ਨਹੀਂ ਰਹੀਆਂ। ਪੀਜ਼ੇ, ਸ਼ਵਾਰਮੇ, ਇਹ ਪਿੰਡਾਂ ਦੀਆਂ ਸੁਗਾਤਾਂ 'ਚ ਤਾਕਤਾਂ ਸਨ। ਸਾਗ ਨੂੰ ਕੱਟ ਬਣਾ ਤੇ ਧੋਣ ਤੋਂ ਬਾਅਦ ਹਸਬੇ ਜ਼ਾਇਕਾ ਮਸਾਲੇ ਪਾ ਕੇ ਮੱਠੀ ਅੱਗ ਤੇ ਦੇਰ ਤਾਈਂ ਪਕਾਇਆ ਜਾਂਦਾ ਹੈ ਤੇ ਇਸ ਤਰਕਾਰੀ ਨੂੰ ਮਜ਼ੀਦ ਮੁਕੱਵੀ ਤੇ ਮਜ਼ੇਦਾਰ ਬਣਾਉਣ ਲਈ ਦੇਸੀ ਘਿਓ ਵਿੱਚ ਥੋਮ ਤੇ ਅਦਰਕ ਸਾੜ ਕੇ ਤੇ ਤੜਕਾ ਵੀ ਲਾਇਆ ਜਾਂਦਾ ਹੈ ਜਾਂ ਫਿਰ ਗਰਮਾ ਗਰਮ ਸਾਗ ਦੀ ਪਲੇਟ ਵਿੱਚ ਤਾਜ਼ਾ ਕੱਢੇ ਹੋਏ ਮੱਖਣ ਦਾ ਪੇੜਾ ਧਰ ਕੇ ਤੇ ਦੇਸੀ ਘਿਓ ਨਾਲ ਚੋਪੜੀਆਂ ਹੋਈਆਂ ਮਕਈ ਦੀਆਂ ਰੋਟੀਆਂ ਤੇ ਚਾਟੀ ਦੀ ਲੱਸੀ ਸਣੇ ਖਾਧਾ ਤੇ ਵਰਤਾਇਆ ਜਾਂਦਾ ਹੈ। ਸਰੋਂ ਦਾ ਸਾਗ ਵੀ ਅਸੀਂ ਬੜੇ ਸ਼ੌਕ ਤੇ ਚਾਅ ਨਾਲ ਪਕਾ ਕੇ ਖਾਣੇ ਖਵਾਉਂਦੇ ਹਾਂ ਤੇ ਇਹਦੇ ਬੀਜਾਂ ਦਾ ਤੇਲ ਕੱਢ ਕੇ ਵੱਖ ਇਸਤੇਮਾਲ ਵਿੱਚ ਲਿਆਉਂਦੇ ਹਾਂ। ਇੱਕ ਮਨ ਬੀਜਾਂ ਵਿੱਚੋਂ 12.5-13 ਕਿਲੋ ਦੇ ਨੇੜੇ ਤੇਲ ਨਿਕਲ ਆਉਂਦਾ ਹੈ। ਸਰੋਂ ਦੇ ਤੇਲ ਨੂੰ ਕੌੜਾ ਤੇਲ ਵੀ ਆਖਿਆ ਜਾਂਦਾ ਹੈ, ਜਿਹੜਾ ਖਾਣ ਪਕਾਉਣ ਲਈ ਵੀ ਕੰਮ ਆਉਂਦਾ ਹੈ ਤੇ ਦਵਾਈਆਂ ਮਰਹਮਾਂ ਵਿੱਚ ਵੀ ਵਰਤਿਆ ਜਾਂਦਾ ਹੈ। ਮਕਈ ਵੀ ਸਾਡੇ ਦੇਸ਼ ਦਾ ਗ਼ਜ਼ਾਈਅਤ ਨਾਲ ਭਰਿਆ ਹੋਇਆ ਬੜਾ ਕੂਵਤ ਬਖਸ਼ ਅਨਾਜ ਹੈ, ਜਿਹਦੇ ਆਟੇ ਨੂੰ ਗੁੰਨ ਕੇ ਬੜੀਆਂ ਮਜ਼ੇਦਾਰ ਰੋਟੀਆਂ ਪਕਾਈਆਂ ਜਾਂਦੀਆਂ ਨੇ। ਅਲ ਗਰਜ਼ ਗੰਦਲਾਂ ਦਾ ਸਾਗ ਤੇ ਮੱਖਣ ਮਕਈ ਸਰਦੀਆਂ ਦੀ ਸੁਗਾਤ ਤੇ ਰੱਬ ਸੱਚੇ ਦੀ ਅਤ ਕੀਮਤੀ ਨਿਹਮਤ ਹੈ। रौनक हो जाऊं चट